लो भाई साहब ए प्लाट है अपना माशाल्लाह यार प्लाट तो बड़ा बेहतरीन है यार। हाँ जी ये 5 मरले दा प्लाट है ते ए जनाब ना दफ्तर बनाया अपना अच्छा उपरली पासे ਇਹ ਆਉਂਦਾ ਪਿਆ ਚੌਕ ਦੇ ਵਿੱਚ अच्छा ਯਾਨੀ ਕਿ ਇਹਨੂੰ ਆ ਵੀ ਬਾਜ਼ਾਰ ਲੱਗਦਾ ਹੈ ਉਹ ਵੀ ਬਾਜ਼ਾਰ ਲੱਗਦਾ ਹੈ ਉਹ ਵੀ ਬਾਜ਼ਾਰ ਲੱਗਦਾ ਹੈ ਠੀਕ ਹੋ ਗਿਆ ਤੇ ਬਾਈ ਜਾਨੇ ਦੀ ਆਪਣਾ ਸਹੂਲਤਾਂ ਜਿਹੜੀਆਂ ਸਾਰੀਆਂ ਕਾਨੂੰਨੀ ਦੀਆਂ ਉਹ ਕਾਨੂੰਨੀ ਦੀਆਂ ਸਹੂਲਤਾਂ ਸਾਰੀਆਂ ਹੀ ਹਨ ਭਾਈ ਜਾਨ ਕਿਵੇਂ ਕੋ ਮੈਨੂੰ ਦੱਸ ਪੁੱਛਣ ਵਾਲੇ ਇਹਨਾਂ ਪਲਾਟ ਲੈ ਲਵਾਂ ਜੱਟ ਨੂੰ ਸਹੂਲਤ ਨਾ ਹੋਵੇ। ਭਾਈ ਸਾਹਿਬ ਇਹਦੀਆਂ ਸੜਕਾਂ ਪੱਕੀਆਂ ਹੋ ਗਈਆਂ ਨੇ ਤੇ ਮਸਜਿਦ ਵੀ ਹੈ ਭਲਾ ਆਪਣੇ ਕੋਲ ਇੱਥੇ ਵਿੱਚ। ਹਾਂ ਮਸਜਿਦ ਵੀ ਹੈ अच्छा मस्जिद ज्यादा तुसी तो वाशरूम ही इस्तेमाल करना है ना नहीं यार मैं क्या चलो बच्चे बुच्चे पढ़ बच्चे ही जाना तुस तो नहीं जाना ओ नहीं यार वो ना भाई साहब मुक्की गल है हां कि टीमां पिछ होर भी चढ़ी हुई ने। अच्छा ये प्लाट मैं लिया सी 20 लाख रुपए दा। अच्छा हुन देना किथे यार वो फाइनल गल करो। ये भाईजान 5 लाख ਤੁਹਾਨੂੰ प्लाट दे देंगे अगर ਤੁਹਾਡੇ ਬਾਰੇ ਚੁੰਮਦਾ ਹੈ ਤਾਂ ਗੱਲ ਹਾਂ ਕਰੋ ਜਾਂ ਨਾ ਕਰੋ ਤਾਂ ਕਿ ਅਸੀਂ ਕਿਸੇ ਹੋਰ ਨੂੰ ਡੀਲ ਕਰ ਸਕੀਏ। ओ भाई जान ਸਾਨੂੰ ਬਣ ਗਈ ਸਾਡੀ ਵੀ ਮਜਬੂਰੀ। ਤੁਸੀਂ ਮੇਰੀ ਗੱਲ ਸੁਣੋ ਨਾ ਮੇਰੇ ਕੋਲ ਇਹ ਬਿਆਨਾ ਤੁਹਾਨੂੰ ਮੈਂ ਦੇਣਾ। ਹਾਂਜੀ ਇਹ 10 20 ਹੋਰ ਆਉਂ ਦਫ਼ਤਰ ਭਾਵੇਂ ਆ ਚਲੋ ਔਰ ਆਉ ਤੇ ਬੈਠ ਕੇ ਗੱਲ ਕਰਨੇ ਆ ਯਾਰ ਕਿਉਂ ਉਹ ਜਿਹੜੇ ਪਿਛਲੇ ਬੰਦੇ ਆ ਨਾ ਹਾਂਜੀ ਉਹ ਤਾਂ ਮੈਨੂੰ ਲੁੱਟਦੇ ਫਿਆਣ ਉੱਥੇ ਪਲਾਟ ਵਾਲੇ। ਪਲਾਟ ਤੈਨੂੰ ਕਿਸ਼ਤਾਂ ਦੇ 50 ਲੱਖ ਦੇ ਨੂੰ ਪਲਾਟ ਪਾਉਂਦਾ ਪਿਆ। ਨਹੀਂ ਉਹ ਮੰਗਾ ਪਲਾਟ ਤੁਸੀਂ ਮੈਨੂੰ ਠੀਕ ਵਿਖਾ ਰਹੇ ਹੋ ਯਾਰ। ਹਾਂ ਲੈ ਤਾਲਾ ਵਗਾ ਪਿਆ ਚਾਬੀ ਮੇਰੇ ਖਿਆਲ ਨਾਲ ਘਰ ਆ ਗਈ ਇੱਥੇ ਬੈ ਚਲੋ। ਤੇ ਇਹ ਮੇਰੇ ਭਾਈ ਇੱਕ ਤਾਂ ਤੁਸੀਂ ਨਾ ਓਪਨਿੰਗ ਨਹੀਂ ਕਰਨੀ ਕਿਸੇ ਦੇ ਨਾਲ ਗੱਲ ਸਵੇਰੇ ਆਣ ਕੇ ਤੁਸੀਂ ਨਾ ਕਰਵਾ ਲੈਣੀ ਹੈ ਯਾਨੀ ਕਿ ਅੱਛਾ ਆ ਤੁਸੀਂ ਅੱਜ ਮੇਰੀ ਸਾਰਾ ਰਿਕਾਰਡ ਲਈ ਜਾਣਾ ਹਾਂਜੀ ਸਵੇਰੇ ਆਣ ਕੇ ਕਿਸੇ ਡੀਲਰ ਨੂੰ ਤੁਸੀਂ ਨਾਂ ਨਹੀਂ ਲੈਣਾ ਹਾਂਜੀ ਤਾਂ ਕਿ ਉਹ ਨਾ ਹੋਵੇ ਕਿ ਫਿਰ ਉਹ ਭਾਈਜਾਨ ਮੇਰੀ ਗੱਲ ਸੁਣੋ ਤੁਹਾਡੇ ਹੁਣ ਮਾਲਕ ਨਾਲ ਡਾਇਰੈਕਟ ਗੱਲ ਹੋ ਗਈ ਡੀਲਰ ਤਾਂ ਲੁੱਟਦੇ ਨੇ ਉਹਨਾਂ ਮੇਰੇ ਕੋ ਵੀ ਲੈ ਲੈਣੇ ਆ ਚਾਰਾਂ ਨੇ ਤੇਰੇ ਕੋ ਵੀ ਲੈ ਲੈਣੇ ਆ। ਤੁਸੀਂ ਜਿੰਨਾ ਹੋ ਸਕਦਾ ਨਾ ਬਿਆਨਾ ਵੱਧ ਤੁਸੀਂ ਬਿਆਨਾ ਕਰ ਦਿਓ ਭਾਈ ਹੁਣ ਮੇਰੇ ਕੋ ਨਾ ਆਇਆ ਯਾ ਬਸ ਐਵੇਂ ਖਰਚਾ ਮੈਂ ਘਰੋਂ ਚੱਕਿਆ ਤੇ ਬਕਾਇਆ ਪੈਸੇ ਮਸੂਮਾ ਲਈ ਉਸ ਨਾਲੇ ਨਾ ਕਰਾ ਲਈ ਸਾ ਨਾਲੇ ਬਕਾਇਆ ਜਿਹੜਾ ਪੈਸੇ ਨੇ ਜੀ 4.5 ਲੱਖ ਰੁਪਏ ਤੁਹਾਨੂੰ ਦੇ ਜਸਾ 50 ਤੁਸੀਂ ਲੈ ਲਓ 10 20 30 40 ਤੇ ਆ 50 ਹੋਰ ਵੀ ਕੋਸ਼ਿਸ਼ ਕਰੋਗੇ ਜੇਬ ਚ ਨਿਕਲਣਾ ਮੈਂ ਹੋਰ ਆ ਇੰਨੀ ਮੁੜ ਨਹੀਂ ਇਹ ਤਾਂ ਮੁੜ ਚਲੋ ਤੇ ਬਕਾਇਦਾ ਜਿਹੜਾ 4.5 ਲੱਖ ਰੁਪਈਆ ਤੁਹਾਨੂੰ ਭਾਈ ਸੁਬਾ ਦੇ ਕੇ ਇਨਸ਼ਾਅੱਲਾ ਤਾਲਾ ਮੈਂ ਨਾ ਕਰਵਾ ਲਈ ਸਾ। ਯਾਰ ਚਲੋ ਐ ਤੂੰ ਰਿਕਾਰਡ ਲੈ ਲੈ ਹੁਣ ਤੂੰ ਇੱਥੇ ਇਹ ਜੇਬ ਵਿੱਚ ਪਾ ਲੈ ਸ਼ੋਮੈਂਟ ਕੋ ਨਾ ਕਰਵਾ ਤੇ ਸਵੇਰੇ ਤੁਸੀਂ ਇੱਥੇ ਦਫ਼ਤਰ ਆ ਜਾਣਾ ਹੈ। ਤੁਸੀਂ ਇੱਥੇ ਮੈਨੂੰ ਮਿਲ ਜਾਸੋ। ਹਾਂਜੀ ਦਫ਼ਤਰ ਆਪਣਾ ਯਾਰ ਇਹ ਕਿਹੜੀ ਗੱਲ ਹੈ ਨਾ। ਮਿਹਰਬਾਨੀ ਭਾਈ ਠੀਕ ਹੈ ਯਾਰ ਤੇ ਪਲਾਟ ਮਾਸ਼ਾਅੱਲਾ ਮੈਨੂੰ ਪਸੰਦ ਆਇਆ ਯਾਰ ਪਲਾਟ ਵੀ ਅੱਛਾ ਹੈ ਸੜਕਾਂ ਵੀ ਕਾਨੂੰਨੀ ਵਿੱਚ ਪੱਕੀਆਂ ਆ ਗਏ ਨੇ ਟਾਊਨ ਦੇ ਨਾਂ ਕੀ ਬਲਾ ਰੱਖਿਆ ਤੁਸੀਂ। ਇਹਦਾ ਨਾਮ ਹੈ ਭਾਈ ਅਲ ਅਜ਼ੀਜ਼ ਪਾਰਕ। ਮਾਸ਼ਾਅੱਲਾ ਯਾਰ ਨਾ ਬੜੀ ਭਾਈ ਬਿਹਤਰੀਨ ਬੜੀ ਲੋਕ ਤੇ ਭਾਈ ਨੇ ਤੁਹਾਨੂੰ ਇਥੋਂ ਕਿੱਠਾਂ ਦੇ ਹਿਸਾਬ ਨਾਲ ਲੱਭਣੀ ਹੈ ਹੋਰ 2 ਸਾਲਾਂ ਨੂੰ। ਨਹੀਂ ਮਾਸ਼ਾਅੱਲਾ ਬੜੀ ਹੁਣ ਤੈਨੂੰ 5 ਬਿਹਤਰੀਨ ਮਰਲੇ ਲੱਭ ਗਈ 5 ਲੱਖ ਦੀ। ਠੀਕ ਹੈ ਭਾਈ ਮੈਂ ਪੈਸੇ ਜਿਹੜੇ ਨਿਕਾਲ ਪੈਦਲ ਜਾ ਸਕੋ ਤੁਹਾਨੂੰ ਛੱਡ ਆਵਾਂ ਮੈਂ ਚਲੇ ਜਾਂਦਾ ਮੈਂ ਆਪਣੇ ਭਾਈ ਦੇ ਘਰੋਂ ਪੈਸੇ ਚੱਕਣੇ ਤੇ ਮੈਂ ਇੱਥੇ ਤੁਹਾਨੂੰ ਹੁਣੇ ਆ ਕੇ ਆਉਂਦਾ ਨਾ ਕਿ ਕੱਲ ਨੂੰ ਤੇ ਮੈਂ ਇਨਸ਼ਾਅੱਲਾ ਤਾਲਾ ਨਾ ਠੀਕ ਹੈ ਤੁਸੀਂ ਪੈਸੇ ਦਾ ਹਿਸਾਬ ਕਿਤਾਬ ਕਰੋ ਓਕੇ ਮਿਹਰਬਾਨੀ। ਮੈਂ ਤਾਂ ਐਵੇਂ ਲੁੱਟਿਓ ਆ ਪਾਕਿਸਤਾਨ ਆ ਪਲਾਟ ਲੈ ਕੇ ਤੇ ਏਡਾ ਮਹਿੰਗਾ ਆ ਨਗਦਾਂ ਤਾਂ ਠੀਕ ਹੈ ਤੇ ਨਾਲੇ ਦੀ ਵੀ ਚੋਣ ਸਸਤਾ ਗਿਆ। अस्सलाम वालेकुम जी। ਉਹ ਭਾਈ ਕਿੱਥੇ ਗਿਆ ਸਰ? ਕਿਹੜਾ ਭਾਈ? ਆ ਦਫ਼ਤਰ ਵਾਲੇ ਭਾਈ। ਬੈਠਾ ਹਾਂ। ਨਹੀਂ ਉਹ ਕੱਲ ਜਿਹੜਾ ਭਾਈ ਸੀ ਨਾ ਇੱਥੇ ਉਹਨੂੰ ਮਿਲਣਾ ਜੀ ਮੈਂ। ਕਿਹੜਾ ਕੱਲ ਭਾਈ ਸੀ ਇੱਥੇ? ਉਹ ਆ ਦਫ਼ਤਰ ਵਾਲਾ ਮਾਲਕ ਨਹੀਂ ਭਾਈ। ਦਫ਼ਤਰ ਮੇਰਾ ਹੈ ਕਿਹੜਾ ਬੰਦਾ ਕੀ ਮਸਲਾ ਹੋ? ਕੱਲ ਤੇ ਛੁੱਟੀ ਸੀ ਨਾਲ ਬਹੁਤ ਸੀ ਕੱਲ ਤੇ ਆਪਾਂ ਨੂੰ ਛੁੱਟੀ ਨਹੀਂ ਸੀ। ਉਹ ਨਹੀਂ ਸਰ ਉਹ ਕੱਲ ਇੱਥੇ ਜਿਹੜਾ ਨਹੀਂ ਭਾਈ ਜਿੰਦਾ ਦਫ਼ਤਰ ਮਾਲਕ ਹੈ ਜਿਹਨੇ ਟਾਊਨ ਕੱਟਿਆ ਉਹਨੂੰ ਮਿਲਣਾ ਮੈਂ। ਉਹ ਭਾਈ ਬੈਠਾ ਤੇਰੇ ਕੋਲ ਆ ਦੱਸ ਕੀ ਮਸਲਾ ਆ ਬਹੁਤ ਸੀ ਬੈਠੇ ਆ ਆਸ ਕਾਨੂੰਨੀ ਦੇ ਮਾਲਕ ਇਹੀ ਨੇ। ਆਰਡਰ ਲਾਓ ਤੁਸੀਂ। ਉਹ ਸਰ ਉਹ ਹੈ ਨਾ ਇਹਨਾਂ ਨੂੰ ਮੈਨੂੰ ਬੋਲ ਨਹੀਂ ਬੰਦਾ ਜੇ ਮੈਂ ਬੰਨ ਛੱਡਿਆ ਹੋ ਸਕਦਾ ਪਲਾਟ ਇਹ ਨਾ ਲੈ ਲਵੇ ਚੋਣ ਸਸਤਾ ਦਿੰਦਾ ਪਿਆ ਤੇ ਮੈਨੂੰ ਉਸ ਆਖਿਆ ਵੀ ਕਿਸੇ ਨੂੰ ਨਾ ਲਵੀ। ਉਹ ਸਰ ਮੈਨੂੰ ਉਹਨੂੰ ਮਿਲਾ ਦਿਓ ਮਿਹਰਬਾਨੀ ਸਰ ਮੈਨੂੰ ਕੰਮ ਹੈ ਜ਼ਰੂਰੀ ਹੁੰਦੇ ਨਾਲ। ਉਹ ਅਸੀਂ ਬੈਠੇ ਆਂ ਦੱਸ ਕੀ ਮਸਲਾ ਵਾ? ਅਸੀਂ ਮਾਲਕ ਹਾਂ ਟਾਊਨ ਮੈਂ ਹੀ ਕੱਟਿਆ ਸੜਕਾਂ ਮੈਂ ਪਾਈਆਂ ਨੇ ਇਹ ਸਾਰਾ ਕੁਝ ਮੇਰਾ ਹੀ ਹੈ ਦੱਸ ਕੀ ਮਸਲਾ? ਚਲੋ ਹੁਣ ਮੈਂ ਦੱਸ ਦੇਣਾ ਮੈਂ ਦੱਸਣ ਤਾਂ ਨਹੀਂ ਸੀ ਲੱਗਾ ਉਹ ਨਾ ਸਾਹਮਣਾ ਪਲਾਟ ਨਹੀਂ ਆਪਣਾ 20 ਮਰਲੇ ਦਾ। ਹਾਂਜੀ ਉਹ ਕੱਲ ਇੱਥੇ ਨਾ ਭਾਈ ਨਾ ਮੇਰਾ ਟੋਕਨ ਬਿਆਨਾ ਹੋਇਆ 50,000 ਰੁਪਏ ਉਹਨੇ ਦਿੱਤਾ ਤੇ ਉਹਨਾਂ ਨੇ ਕਿਹਾ ਸਟਾਮ ਮੈਨੂੰ ਦਿੱਤਾ ਤੇ ਉਹਨਾਂ ਕਿਹਾ ਕਿ ਕੱਲ ਨੂੰ ਇੱਥੇ ਨਾ ਕਰਾ ਲਵੇਂ ਤੇ ਨਾਲੇ ਬਕਾਇਆ ਜਿਹੜੇ ਪੈਸੇ ਨਾ ਉਹ ਦੇ ਦੇਈ ਉਹ ਮੇਰਾ 5 ਲੱਖ ਦੇ ਵਿੱਚ ਉਹਨਾਂ ਨਾਲ ਮੁੱਕ ਗਿਆ ਸੀ। ਇਹ ਪਲਾਟ ਤੇ ਮੇਰਾ ਹੈ। ਉਹਰਾ ਦਿਖਾਓ ਕਿਹੜਾ ਤੁਹਾਡਾ ਸਟਾਮ ਆ? ਹਾਂ ਭਾਈ ਨੇ ਦਿੱਤਾ ਹੈ ਉਹ ਤੇ ਸਾਰਾ ਕੀ ਮੈਡੀਸਨ ਲਿਖੀ ਪੈਨਾਡੋਲ 2 ਤੇ ਡਿਸਪਲਿਨ 3 ਦੇ ਤੇ ਇਹ ਆਪਣੇ ਦਾਦੇ ਦਾ ਦਵਾਈਆਂ ਵਾਲਾ ਕਾਰਡ ਚੱਕੀ ਫਿਰਦਾ ਇਹਨੂੰ ਫੜ ਪਰਾਂ ਦੀ ਚੱਲ। ਉਹ ਨਹੀਂ ਸਰ ਉਹ ਮੈਨੂੰ ਉਹਨੇ ਮੇਰੇ 50,000 ਬਿਆਨਾ ਵੀ ਉਹ ਮੇਰੇ ਮਕਾਨ ਦੇ ਨਾਲ ਗੱਲ ਹੋਈ ਪਲਾਟ ਨਾਲ ਮਕਾਨ ਦੇ ਨਾਲ ਗੱਲ ਹੋਈ ਪਲਾਟ ਨਾਲ ਭਾਈ ਨਾਲ। ਤੂੰ ਅੰਨਾ ਹੈ ਵੇਖ ਤੇ ਸਹੀ ਉੱਤੇ ਮੈਡੀਸਨ ਲਿਖੀ ਹੋਈ ਹੈ ਕਿਹਨੂੰ ਪੈਸੇ ਦਿੱਤੇ? ਉਹ ਸਾਰਾ 50,000 ਭਾਈ ਨੂੰ ਦਿੱਤਾ ਜਿਹੜਾ ਦਫ਼ਤਰ ਆਇਆ ਭਾਈ ਨੂੰ ਲੱਭ। ਉਹ ਨਹੀਂ ਸਰ ਮਿਹਰਬਾਨੀ ਕਰੋ ਮੈਨੂੰ ਉਹਦੇ ਮੱਥੇ ਲਾਓ ਮੈਂ ਤੇ ਮਾੜਾ ਬੰਦਾ ਆਂਗਾ ਸਰ ਤੇ ਮੈਂ ਉਹਨੂੰ 50 ਚਲੋ ਤੁਸੀਂ ਫਿਰ ਦੇ ਦਿਓ ਉਹਦੇ ਕੋਲ ਲੈ ਲਿਆ ਜੇ। ਅੱਛਾ ਬਾਲਾ ਕੀ ਤੇਰਾ ਦਿਮਾਗ ਸੈੱਟ ਹੈਗਾ ਵਾ ਕੀ ਖੱਚਾ ਮਾਰੀ ਜਾ ਰਿਹਾ ਵਾ ਜ਼ਿੱਦ ਕਰੀ ਜਾ ਰਿਹਾ ਬੋਸਾਂ ਨਾਲ ਤੂੰ?
ਬਹਿਸ ਕਰੀ ਜਾ। ਕੀ ਰੇਟ ਲੈ ਆਈਏ? ਉਹ ਸਰ ਲੱਖ ਰੁਪਏ ਦਾ ਮਰਲਾ ਲਿਆ 5 ਮਰਲੇ ਜਿਹੜੀ ਜਗ੍ਹਾ ਲਈ ਮੈਂ ਇੱਥੋਂ। ਅੱਛਾ ਬਲੇ 5 ਲੱਖ ਨੂੰ ਮਰਲਾ 25 ਲੱਖ ਦਾ ਤੇ 5 ਮਰਲੇ ਦਾ ਪਲਾਟ ਤੂੰ ਕਿਦੋਂ ਲੈ ਲਿਆ? ਮੈਂ ਤੇ ਤਾਂ ਹੀ ਲਿਆ, ਮੈਂ ਕਿਹਾ ਚਲੋ ਸਸਤਾ ਦਿੰਦਾ ਪਿਆ ਇਸ ਵਾਸਤੇ ਜੀ ਮੈਂ ਲਿਆ। ਤੇ ਉਹ ਭਾਈ ਮੈਨੂੰ ਕਾਰ ਤੇ ਲੈ ਕੇ ਆਇਆ ਤੇ ਉਹਨੇ ਮੈਨੂੰ ਫਿਰ ਇਹ ਪਲਾਟ ਵੀ ਵਿਖਾਇਆ ਤੇ ਉਹਨੇ ਕਿਹਾ ਦਫ਼ਤਰ ਮੇਰਾ, ਚਾਬੀ ਵੀ ਘਰ ਰਹਿ ਗਈ। ਤੇ ਕਾਰ ਤੇ ਮੈਨੂੰ ਲੈ ਕੇ ਆਇਆ ਭਾਈ। ਅੱਗੇ ਕਦੀ ਨਹੀਂ ਕਾਰ ਤੇ ਬੈਠਾ ਤੂੰ? ਯੂਟਾ ਲੈ ਆਈ? ਨਹੀਂ ਸਰ ਮੈਂ 50,000 ਰੁਪਇਆ ਨਾ ਵੀ ਉਹ ਦਿੱਤਾ। ਜਿਹੜਾ 50,000 ਦੇ ਗਿਆ ਨਾ, ਲੈ ਗਿਆ ਉਹ 50,000 ਦੇ ਨੂੰ ਝੂਟਾ ਹੀ ਦੇ ਗਿਆ। ਨਹੀਂ ਨਹੀਂ ਉੱਠ ਸਰ ਇਹਨੂੰ ਭੇਜ। ਸਰ ਮੈਨੂੰ ਨਾ ਮਤ ਲਾ ਸਰ, ਮੈਨੂੰ ਮੈਡੀਸਨ ਚਾਹੀ ਫਿਰਨਾ ਕਦੇ ਦਵੋ। ਯਾਰ ਤੇਰੀ ਲੜੀ ਹੋਵੇ ਆਣ ਕੇ ਯਾਰ, ਅਨਪੜ੍ਹ ਬੰਦੇ ਦਾ ਵੀ ਹਾਲ ਕੋਈ ਨਹੀਂ। ਉਹ ਮੈਡੀਸਨ ਵਾਲੀ ਮੈਨੂੰ ਪਤਾ ਕੇ ਵਾਗੇ ਤੂੰ ਤੇ ਲਿਖੀ ਹੋਈ ਦਵਾਈਆਂ ਨੇ। ਮੈਂ ਤਾਂ ਹੀ ਆਣਾ ਜਿਹੜਾ ਨਾ ਮੈਂ ਕਿਸੇ ਨੂੰ ਨਾ ਲਵੀਂ। ਉਹ ਆ ਤਾਂ ਲੁੱਟੂ ਨਾ, ਮੈਂ ਕਿਹਾ ਲੈਣਾ ਏਡਾ, ਨਾਲੇ ਕਿੱਡਾ ਚੰਗਾ ਕਿ ਮੈਨੂੰ 5 ਲੱਖ ਦੇ ਵਿੱਚ ਉਹ ਪਲਾਟ ਬੈਠੀ ਸਸਤਾ ਬਣਾ ਕੇ ਪਲਾਟ ਲੈ ਲਓ। 50,000 ਦਾ ਕਾਰ ਦਾ ਝੂਟੇ ਮੈਨੂੰ ਬਚਿਆ ਯਾਰ।